सिखली माड़ी गल नहीं, मासी नाल मूह बड़ा पर माँ दे वल नहीं। मेरे कुखते जाए पुत्रा ने मूँह मोड़ लिया, माँ बोली पंजाबी नाल रिश्ता तोड़ लिया। सत श्री अकाल दोस्तों, पिंडा विचों पिंड विच मैं जसती तुहाडा सारिया का बहुत बहुत स्वागत करती हाँ। अज असी आए हैं पिंड हेरा, जो कि जिला जलंधर विच पैंदा है, ते उस शख्सियत का पिंड है जो कि पंजाब के बहुत ही मकबूल गीतकार ते गायक। अज असी मिलन जा रहे हैं विजय तम्मी जी। और जिवें हुण इलेक्शन दे दिन आ और इत्थे असीं इकट्ठे होए आ, जिहड़ी पंचायत दी मौजूदा इलेक्शन हुण आ रही है उहदे लई असीं सारे मिल के इत्थे सलाह कर रहे वी किहनां नूं पिंड की अगवाई करने को चांस दईए, कि सेवा दईए। तो मैं सोच रही थी पिछली बार कुछ गल्ला भी रह गई सी, कुछ जगह भी रह गई सी, तो इस बार जी वादा किया मैंने कि तुम इस बार लैके जाओ। जी जी, आप इस बार सारा बरीकी नाल पिंड तुहानू दिखाउने आ, सारे रंग दिखावांगे। सो आपां तुहाडे घर चलीए होर जी, नाले चाह पीने ते नाले चंगा फिर मुख्तियार सिंह जी, चंगा सारे सत श्री अकाल जी। ठीक है, तुम करो सलाह मशवरा, तो असीं हुणे आए हैं। आओ जी बिल्कुल। विजय जी, अजकल की रूटीन चल रहा है? अजकल रूटीन जिहड़ा हैगा एक तो यह है भी मैं सचमुच मैं कोशिश कर रहा सवेरे उठ के सवेरे शाम सैर कर दी, थोड़ा जा पेट। अच्छा ठीक है, वधिया कसरत कर रहा है। हां थोड़ी स्लिम हो रही है क्योंकि मैं हले बुढ़ा होना नहीं चाहता। हले बहुत वधिया वधिया गीत तुहाडे तो आपां सुनने ने, लिखने ने तुसीं। हां जी, ते एक तो वह ते एक गाने गीत लिखण दी जिहड़ा हैगा रूटीन, ओह तो चलदे रहना। मतलब शायर ऐसा उहदा दिमाग हुंदा आ, नेचर बन जांदी है, काम कोई भी कर रहे हैं ते लाइन पता नहीं कदों किहड़े वेले दिमाग च आ जानी है। बिल्कुल बिल्कुल। सो वो रूटीन कदे नहीं टुटदा, ते रब ना करे किसी दा टुटे भी ना, क्योंकि असीं मैनूं लगदा हुंदा कदे कदे भी अपने लिए नहीं लिखदे, सचमुच असीं लोकां लई लिखदे आ। ਲੋਕਾਂ ਨੂੰ ਸਾਡੇ ਤੋਂ ਬੜੀਆਂ ਉਮੀਦਾਂ ਨੇ, ਜਿਹੜਾ ਚੰਗੇ ਜਿਹੜੇ ਚੰਗਾ ਸੁਣਦੇ ਆ, ਜਿਹੜੇ ਫੈਨਸ ਉਹਨਾਂ ਦੀ ਨਾ ਐਕਸਪੈਕਟੇਸ਼ਨਸ ਜਿਹੜੀਆਂ ਨੇ ਉਹ ਕਾਫੀ ਵੱਧ ਜਾਂਦੀਆਂ ਨੇ ਗੀਤਕਾਰ ਤੋਂ ਗਾਇਕ ਤੋਂ। ਔਰ ਮੈਂ ਇਹ ਸੱਚੀ ਗੱਲ ਆ ਕਿ ਜਦੋਂ ਇੱਕ ਗੀਤ ਆ ਜਾਂਦਾ ਨਾ, ਫਿਰ ਉਸ ਤੋਂ ਬਾਅਦ ਅਗਲਾ ਗੀਤ ਕੋਸ਼ਿਸ਼ ਹੁੰਦੀ ਆ ਵੀ ਉਸ ਤੋਂ ਉੱਪਰ ਹੋਵੇ। ਸੋ ਇਹ ਇੱਕ ਚੈਲੰਜ ਵੀ ਹੁੰਦਾ ਔਰ ਮਿਹਨਤ ਵੀ, ਇਹਨੂੰ ਆਪਾਂ ਕਹਿ ਸਕਦੇ ਹਾਂ। अच्छा, ਤੁਸੀਂ ਜਿੰਨੇ ਵੀ ਗੀਤ ਲਿਖੇ, ਮੈਨੂੰ ਲੱਗਦਾ ਪੰਜਾਬ ਦੇ ਸਾਰੇ ਮੰਨੇ ਪਰਮੰਨੇ ਆਰਟਿਸਟਸ ਨੇ, ਸਿੰਗਰਸ ਨੇ ਉਹ ਗੀਤ ਗਾਏ ਨੇ। ਬਿਲਕੁਲ, ਤਕਰੀਬਨ। ਤੇ ਕਿਹੜਾ ਉਹ ਗੀਤ ਹੈ ਜਿਹਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਪੂਰੇ ਤਰੀਕੇ ਦੇ ਨਾਲ ਸਾਰਿਆਂ ਦੇ ਦਿਲਾਂ ਵਿੱਚ ਆ ਗਏ, ਇੱਕ ਜਗ੍ਹਾ ਜਿਹੜੀ ਹੈ ਤੁਸੀਂ ਬਣਾ ਲਈ? ਹਾਂ, ਸ਼ੁਰੂ ਦੀ ਗੱਲ, ਮੈਂ ਮੇਰਾ ਉਹ ਤੀਸਰਾ ਸੌਂਗ ਸੀਗਾ ਹੰਸਰਾਜ ਹੰਸਰਾਜ ਦੀ ਆਵਾਜ਼ 'ਚ, ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਧੰਮੀ ਹੈ। ਉਹ ਸੀਗਾ ਕਿ ਲਾਲੀ ਨੈਣਾ 'ਚ ਰੜਕਦੀ ਛੱਡ ਗਿਆ ਸੁਪਨੇ ਗੁਲਾਬੀ ਰੰਗ ਦੇ, ਕੋਲੋਂ ਲੰਘਦੀ ਛਣ ਕੇ ਛਣ ਛਣ ਕੇ ਪਵਾੜੇ ਸੋਹਣਿਆਂ ਦੀ ਬੰਗ। ਔਰ ਬਹੁਤ ਸੁਪਰ ਹਿੱਟ ਹੋਇਆ ਸੀ ਉਹ, ਇਸੇ ਗੀਤ ਦੇ ਗੀਤ ਨੇ ਮੈਨੂੰ ਕਨੇਡਾ ਅਮਰੀਕਾ ਦਾ ਟੂਰ ਲਵਾਇਆ ਸੀ 1992-93 'ਚ, ਕਿਉਂਕਿ ਇਹ ਗੀਤ ਇੰਨਾ ਹਿੱਟ ਹੋਇਆ ਸੀ ਕਿ ਜਿਹੜਾ ਪ੍ਰਮੋਟਰ ਆਇਆ ਸੀ ਉਹਨੇ ਜਦੋਂ ਹੰਸ ਭਾਅ ਜੀ ਉਹਨਾਂ ਨੇ ਮਿਲਾਇਆ ਵੀ ਉਹ ਵਿਜੇ ਧੰਮੀ ਆ, ਅਤੇ ਉਹਨੇ ਫਿਰ ਆਪ ਲਿਆ ਸੀ ਵੀ ਪਾਸਪੋਰਟ ਦਿਓ ਸਾਡੇ ਨਾਲ, ਤੁਹਾਡੇ ਫੈਨ ਬੜੀ ਜ਼ਿੰਦਗੀ ਬਦਲ ਗਈ। ਅਤੇ ਉਸ ਤੋਂ ਬਾਅਦ ਫਿਰ ਇੱਕ ਗੀਤ ਹਰਭਜਨ ਮਾਨ ਹੋਣਾ ਦਾ, ਜਾ ਕੇ ਜਿਉਂਦਿਆਂ ਦੇ ਮੇਲੇ, ਜਿਹੜਾ ਮੇਰਾ ਵੀ ਸਰਨਾਵਾ ਬਣਿਆ ਔਰ ਹਰਭਜਨ ਮਾਨ ਦਾ ਵੀ ਸਰਨਾਵਾ ਆ। ਸਲਾਮ ਆ ਸਾਰੇ ਪੰਜਾਬੀਆਂ ਨੂੰ, ਚੰਗਾ ਸੁਣਨ ਵਾਲਿਆਂ ਨੂੰ। ਅਤੇ ਕਿਹੜਾ ਉਹ ਗੀਤ ਹੈ ਜਿਹੜਾ ਤੁਸੀਂ ਹਾਲੇ ਵੀ ਸੰਭਾਲ ਕੇ ਰੱਖਿਆ ਅਤੇ ਚਾਹੁੰਦੇ ਹੋ ਕਿ ਬਈ ਇਹ ਸਿੰਗਰ ਗਾਏ? ਜੱਸੀ ਜੀ, ਮੇਰਾ ਜਿਹੜਾ ਗੀਤ ਲਿਖਣ ਦਾ ਕੰਮ ਇੱਦਾਂ ਆ ਕਿ ਇਸ ਵੇਲੇ ਤਾਂ ਇਹ ਆ ਵੀ ਆਰਟਿਸਟ ਜਿਹੜਾ ਬੰਦਾ ਮੈਨੂੰ ਅਪਰੋਚ ਕਰਦਾ ਜਾਂ ਮੈਂ ਆਰਟਿਸਟ ਨੂੰ ਮਿਲਦਾ ਹਾਂ, ਉਹ ਮੈਂ ਆਰਟਿਸਟ ਦੇਖ ਕੇ ਗੀਤ ਲਿਖਦਾ ਅਤੇ ਔਰ ਉਹ ਆਰਟਿਸਟ ਦੇ ਹਿਸਾਬ ਨਾਲ ਗੀਤ ਲਿਖਿਆ ਹੁੰਦਾ ਔਰ ਉਹਦੀ ਆਵਾਜ਼ ਦੇ ਵਿੱਚ ਸੁਪਰ ਹਿੱਟ ਗੀਤ ਹੁੰਦਾ, ਲੋਕ ਪਸੰਦ ਕਰਦੇ ਆ। ਔਰ ਮੈਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਭਾਵੇਂ ਡਾਂਸਿੰਗ ਗੀਤ ਹੋਵੇ, ਭਾਵੇਂ ਰੋਮੈਂਟਿਕ ਹੋਵੇ, ਭਾਵੇਂ ਸੈਡ ਗੀਤ ਹੋਵੇ, ਮੈਂ ਆਪਣੀ ਮਰਜ਼ੀ ਦੀਆਂ ਗੱਲਾਂ ਬਹੁਤ ਕਰਦਾ। ਮਤਲਬ ਮੈਂ ਲੋਕਾਂ ਨੂੰ ਨਾਲ ਲੈ ਕੇ ਤੋਰਦਾ ਉਹਨਾਂ ਗੀਤਾਂ 'ਚ,
जिमें गीत के थ्रोट तो हट के पर जाके भी फिर उन्होंने समेट लेना फिर बंदे नाल जोड़ लेना और उस गीत लै आना जिमें एक गीत सिगा हरभजन मां ने गाया भी थां थां पर मेरी हुसन दी है तेन झुल जावन की आदत है वो मैं एक अंतरा पाया कि सूरज की पहली किरण जिहा मंगता है प्यार दिल मेरा नहीं इन्ह सुते हुए समुंदर की गहराई जिहा एक चेहरा नहीं हूँ ये शायरी दल्ला है गीतकारी तो अगे दल्ला है जो आम लोग गीत लिखते हैं सुते हुए समुंदर जो सू डाई का नहीं पता पानी खड़ा शांत पता नहीं किन्ना डूंगा उदा का चेहरा मैं चाहिए पसंद करता सो इदा दल मैं करदा और जिदा का मैं चाहना है उदा के आर्टिस्ट गाँव बहुत सोहने सोहने गीत लिखे तो बहुत सोहने तरीके हर सिंगर ने गाया लेकिन थोड़ी खासियत हैगी रोमांटिक सोंग तुहाडे अकॉर्डिंगली किहड़े सिंगर ने तुहाडा रोमांटिक सोंग बहुत खूबसूरत तरीके दे नाल गाया मैनूं पता औखा है बट प्लीज़ प्लीज़ पता की गल है नाराज़ नहीं होएगा कोई मैनूं पता तुसीं मेरे नाल नाराज़ कर रहे हैं अमरिंदर गिल ने भी बहुत अच्छा मेरा गीत गाया सी रातां चाननियां आईयां बातां प्यार दियां पाईयां और जिहड़े मैं फेमस लोगों की पसंद की गल करदा वो नछत्तर गिल ने जिन्ने मेरा गीत गाए सतेंद्र बुग्गा ने बहुत गीत गाए हंस हुणा ने बहुत गीत गाए साबर कोटी हुणा ने ते सारिया ने जसीर जस्सी हुणा ने सारिया ने गीत गाए और नछत्तर गिल की लगातार जिहड़ी भी एल्बम आ रही है वो असीं सोच के और प्लैन करके रोमांटिक उस तो वधिया गीत और मैनूं लगता ये रोमांटिक जिन्ने गीत आए आ पाँच सत्त जिहड़े भी गीत आए उन्हां दे वीडियोज़ भी बने सारिया के वो गीत लोगों नूं टिप्स ते याद आ ते लोगों ने बहुत प्यार दिता मैं लगता भी वो गीत सारे तो अगे सो ये गल्लां बातां ने ये सिलसिला है ये चलता रहना आज हुण घर आ गया आपां चाह दा कप पीने आओ जी हाँ जी की हाल जी हाँ जी बैठो जी बैठो आके सी और कि मैं ठीक ठाक बिल्कुल ठीक ठाक जी ये मेरे माता जी श्रीमती लीलावती जी सत श्री अकाल और मेरे वाइफ किरण धरमी जी सत श्री अकाल अंधे गीत मेरे हो सकते सॉरी कि लोग फिर ना समझ लग पाए क्योंकि कई बार मैंने लोगों ने कई क्वेश्चन कहते भी सुने तुम्हारे वाइफ लिखते हैं अच्छा मैं कह नहीं महाराज अच्छा तो तुम इन्हों भी सुनाते हो फिर गीत हाँ सुना है विजय तम्मी जी कितना जाओ वेखदे रहो पिंडां विचों जी छोटे जे ब्रेक तो बाद एक बार फिर थोड़ा सारिया का बहुत बहुत स्वागत है प्रोग्राम पिंडा विचों पिंड विच ते अज असी जुड़े हुए हैं विजय तम्मी जी दे नाल ते आ कित्थे लेके आओ तुसी थोड़ा स्कूल लगता है मैनूं तां बिल्कुल जी ये साडा स्कूल है हायर सैकेंडरी स्कूल और हेरां दा और इलाके दे कई पिंड इस स्कूल च आउंदे आ और इत्थे मैं पढ़िया तो भावें नहीं हाँ क्योंकि उदों प्राइमरी स्कूल हुंदा सी दूजे पासे बिल्डिंग हुण असीं कुछ होर बना लिया उहदा तो पर इस स्कूल मेहनत बड़ी है साड़ी इस स्कूल असी इस ग्राउंड च आ के रोज़ शाम मैं फुटबॉल असी खेडते होंगे सी और आ जिहड़े पोल है फुटबॉल के ग्राउंड के मैं याद है कि ये भी मैं लवाए है इतने हेडमास्टर प्रिंसीपल होंगे सी उदों तो मैं उन्होंने कहा भी कुछ पैसे तुसी पाओ कुछ पैसे असी पाने इकट्ठे करके क्योंकि स्पिरिट होंगी जी स्पोर्ट्स की ना बड़ा शौक हों सो असी उधर दे पैसे पा के पोल लवाए उदों दे हुण तक पोल ए उही ने काफ़ी साल हो गए और स्कूल सानूं बहुत प्यारा लगदा क्योंकि साढ़े ही बच्चे पढ़ते इत्थे टेंपरामेंट की महसूस कर दे भी दो मुंडे ने एक मुंडा बाहर पढ़ रहा है एक मुंडा इत्थे है फर्क कुछ गल् अच्छिया भी हुई कुछ गल् थोड़ा जहाँ कित कमी भी आई है जिमें अच्छिया गल् तो यह भी हम सारा कुछ कंप्यूटर सीखने मिल रहा स्कूलों के बच्चे बिल्डिंग बहुत अच्छी ने बैठन बेंच डेस्क जोड़े वो मिलते हैं तो पानी का बड़ा इंतजाम है वधिया है ना लाइट का अच्छा है
ਤੇ ਇਸ ਤੋਂ ਪਹਿਲਾਂ ਬਹੁਤ ਦੇਰ ਪਹਿਲਾਂ ਤਾਂ ਇਦਾਂ ਹੁੰਦਾ ਸੀ ਵੀ ਟਾਟਾਂ ਤੇ ਬੈਠਣਾ ਤੇ ਜੇ ਗਰਮੀ ਲੱਗਦੀ ਤਾਂ ਖਿੜਕੀਆਂ ਖੋਲ ਲਾ ਜੇ ਨਹੀਂ ਆ ਤਾਂ ਫਿਰ ਕਿਤਾਬਾਂ ਕਾਪੀਆਂ ਦੀ ਝੱਲ ਮਾਰ ਲਓ ਹੈ ਤੇ ਬਾਕੀ ਤੁਸੀਂ ਕਿੱਦਾਂ ਦੇ ਹੁੰਦੇ ਸੀ ਪੜ੍ਹਾਈ ਚ ਦੱਸੋ ਮੈਂ ਅੱਛਾ ਹੁੰਦਾ ਫੇਲ ਤਾਂ ਨਹੀਂ ਹੋਏਗਾ ਨਹੀਂ ਨਹੀਂ ਮੈਂ ਫੇਲ ਨਹੀਂ ਹਾਂ ਔਰ ਮੈਂ ਗ੍ਰੈਜੂਏਸ਼ਨ ਕੀਤੀ ਹੈ ਲਾਲਪੁਰ ਖਾਲਸਾ ਕਾਲਜ ਤੋਂ ਤੇ ਮੈਂ ਨਕੋਦਰ ਡੀ ਏ ਵੀ ਕਾਲਜ ਤੋਂ ਪਲੱਸ ਟੂ ਪਲੱਸ ਉਦੋਂ ਬੀ ਏ ਪਾਰਟ ਵਨ ਤੱਕ ਹੁੰਦੇ ਸੀ ਬੀ ਏ ਪਾਰਟ ਵਨ ਤੱਕ ਉੱਥੇ ਕੀਤਾ ਫਿਰ ਮੈਂ ਲਾਲਪੁਰ ਖਾਲਸਾ ਕਾਲਜ ਜਲੰਧਰ ਗ੍ਰੈਜੂਏਸ਼ਨ ਕੀਤੀ ਔਰ ਉੱਥੇ ਮੈਂ ਫੁੱਟਬਾਲ ਦਾ ਪਲੇਅਰ ਹੁੰਦਾ ਸੀ ਇੰਟਰਵਰਸਿਟੀ ਤੱਕ ਮੈਂ ਫੁੱਟਬਾਲ ਖੇਡਿਆ ਅਤੇ ਉਸੇ ਕਰਕੇ ਫਿਰ ਮੈਂ ਉਹ ਫੁੱਟਬਾਲ ਹੀ ਕਿਉਂਕਿ ਉੱਥੇ ਮੈਨੂੰ ਹੁੰਦਾ ਸੀਗਾ ਸ਼ੌਕ ਮੈਂ ਟੀਮ ਦਾ ਵਧੀਆ ਮੈਂਬਰ ਸੀ ਅਤੇ ਇੱਥੇ ਵੀ ਮੈਂ ਟੀਮ ਬਣਾਉਣ ਦੀ ਕੋਸ਼ਿਸ਼ ਕੀਤੀ ਸਾਰਾ ਗਰਾਊਂਡ ਵਿੱਚ ਇਹ ਆਪਣੇ ਹੱਥੀਂ ਬਣਾਇਆ ਬਣਾਇਆ ਸਾਰੇ ਨਾ ਪਿੰਡ ਦੇ ਮੁੰਡਿਆਂ ਦਾ ਸਹਿਯੋਗ ਲੈ ਕੇ ਆਹ ਜਿਹੜੇ ਤੁਸੀਂ ਮੇਰੇ ਕੱਟ ਦੇਖਦੇ ਹੋ ਦੋਨੇ ਪਾਸੇ ਇਹ ਫੁੱਟਬਾਲ ਦੇ ਨੇ ਕਿਉਂਕਿ ਉੱਥੇ ਆਮ ਹੈੱਡ ਮਾਰਦੇ ਹੁੰਦੇ ਸੀਗੇ ਫੁੱਟਬਾਲ 'ਚ ਖੇਡਦੇ ਅਤੇ ਜਦੋਂ ਪਿੰਡ ਆ ਕੇ ਖੇਡਣਾ ਫਿਰ ਉਹ ਬਹੁਤਾ ਪਤਾ ਨਹੀਂ ਸੀ ਹੁੰਦਾ ਵੀ ਸਿਰ ਕਿੱਥੇ ਮਾਰਨਾ ਫੁੱਟਬਾਲ 'ਚ ਮਾਰਨਾ ਅਗਲੇ ਦੇ ਮੱਥੇ 'ਚ ਮਾਰਨਾ ਮੁੰਡਾ ਨਾ ਚੂਰੀ ਕੁੱਟ ਕੇ ਬੜੀ ਵਧੀਆ ਲਿਆਉਂਦਾ ਹੁੰਦਾ ਸੀ ਉਹਨੇ ਰੋਜ਼ ਟਿਫਨ 'ਚ ਨਾ ਚੂਰੀ ਲੈ ਕੇ ਆਉਣੀ ਤੇ ਸਾਨੂੰ ਚੰਗੀ ਲੱਗਦੀ ਸੀ ਅਸੀਂ ਉਹਦੀ ਰੋਜ਼ ਕਿਸੇ ਨਾ ਕਿਸੇ ਬਹਾਨੇ ਨਾਲ ਉਹ ਚੂਰੀ ਕੱਢ ਕੇ ਖਾ ਲੈਣੀ ਅਤੇ ਨਾਲ ਪਰਚੀ ਲਿਖ ਕੇ ਪਾ ਲੈਣੀ ਵੀ ਦੋਸਤ ਬਹੁਤ ਅੱਛੀ ਚੂਰੀ ਸੀ ਅਤੇ ਕੱਲ੍ਹ ਫਿਰ ਲੈ ਕੇ ਆਉਣਾ ਅੱਛਾ ਉਹ ਨਾ ਉਹਨੇ ਸ਼ਿਕਾਇਤ ਕਰਤੀ ਉਹਨੂੰ ਪਤਾ ਲੱਗ ਗਿਆ ਵੀ ਇੱਕ ਵਿਜੇ ਕਿਉਂਕਿ ਉਦੋਂ ਧੰਮੀ ਨਹੀਂ ਸੀ ਨਾ ਉਦੋਂ ਵਿਜੇ ਸੀ ਮੈਂ ਵੀ ਇੱਕ ਵਿਜੇ ਆ ਅਤੇ ਇੱਕ ਮੁੰਡਾ ਹੋ ਰਿਹਾ ਉਹ ਮੇਰੀ ਚੂਰੀ ਖਾਂਦੇ ਆ ਰੋਜ਼ ਉਹਨੇ ਟੀਚਰ ਕੋਲ ਜਾ ਕੇ ਉਹਨੇ ਸ਼ਿਕਾਇਤ ਕੀਤੀ ਵੀ ਉਹ ਦੋਨੇ ਜਾਣੇ ਆ ਅਤੇ ਟੀਚਰ ਨੇ ਸਾਨੂੰ ਸੱਦਿਆ ਅਤੇ ਨਾਲੇ ਝਟਕਾ ਮਾਰੀਆਂ ਅਤੇ ਨਾਲੇ ਹੱਸਿਆ ਬਹੁਤ ਅਤੇ ਨਾਲੇ ਉਹਨੂੰ ਕਿਹਾ ਕੋਈ ਨਹੀਂ ਯਾਰ ਤੂੰ ਜ਼ਿਆਦਾ ਲੈ ਆਇਆ ਕਰ ਸੋ ਇਹੋ ਜਿਹੀਆਂ ਸ਼ਰਾਰਤਾਂ ਹਰ ਬੰਦਾ ਹੀ ਕਰਦਾ ਆ ਅਤੇ ਸ਼ਰਾਰਤਾਂ ਭਰੇ ਬਚਪਨ ਹੋਣਾ ਚਾਹੀਦਾ ਅੱਛਾ ਮਿਊਜ਼ਿਕ ਦੇ ਨਾਲ ਪਿਆਰ ਜਿਹੜਾ ਹੈਗਾ ਇਹ ਸ਼ੁਰੂ ਕਦੋਂ ਹੋਇਆ ਜਦੋਂ ਮੈਂ ਖਾਲਸਾ ਕਾਲਜ ਪੜ੍ਹਦਾ ਹੁੰਦਾ ਸੀ ਅਤੇ ਮਲਕੀਤ ਮੈਂ ਹੁਣ ਉਹਦਾ ਨਾਂ ਲੈ ਦਿੱਤਾ ਕਿਉਂਕਿ ਮੈਂ ਅਕਸਰ ਮੇਰਾ ਭਰਾ ਹੀ ਆ ਅਕਸਰ ਇਸ ਗੱਲੋਂ ਮੈਂ ਅਸੀਂ ਲੜਦੇ ਹੁੰਦੇ ਮੈਂ ਕਿਹਾ ਬਈ ਤੂੰ ਇੱਕ ਦੋ ਵਾਰੀ ਮੇਰਾ ਚੈਨਲ 'ਤੇ ਨਾਂ ਲਿਆ ਮੈਂ ਤੇਰਾ ਕਈ ਵਾਰੀ ਲੈਂਦਾ ਸ਼ੁਰੂਆਤ ਆਪਾਂ ਇਕੱਠਿਆਂ ਨਹੀਂ ਕੀਤੀ ਤੇਰਾ ਲਿਆ ਨਹੀਂ ਕਰਦਾ ਸੋ ਮੈਂ ਤਾਂ ਮਲਕੀਤ ਦੇ ਨਾਲ ਹੀ ਪਿੰਡ ਆ ਉਹਦਾ ਅਤੇ ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀਗੇ ਅਤੇ ਉਹ ਫੋਕ ਸੌਂਗ ਵਾਲਾ ਹੁੰਦਾ ਸੀ ਕਾਲਜ ਵੱਲੋਂ ਅਤੇ ਮੈਂ ਉਦੋਂ ਫਿਰ ਭੰਗੜੇ ਦੀ ਟੀਮ ਦਾ ਮੈਂਬਰ ਵੀ ਸੀਗਾ ਅਤੇ ਮੈਂ ਫਿਰ ਲਿਖਣਾ ਸ਼ੁਰੂ ਕੀਤਾ ਕਿਉਂਕਿ ਇਕੱਠਾ ਮਾਹੌਲ ਇੱਕ ਬਣਾ ਬਹਿ ਕੇ ਫਿਰ ਸ਼ਾਮ ਨੂੰ ਜਿਹੜਾ ਸਾਡਾ ਹੁੰਦਾ ਸੀਗਾ ਫੁੱਟਬਾਲ ਫੁੱਟਬਾਲਰ ਦਾ ਨਾ ਸਪੋਰਟਸਮੈਨ ਦਾ ਪਲੇਅਰਸ ਦਾ ਕਮਰਾ ਉੱਥੇ ਬੈਠ ਕੇ ਪ੍ਰੈਕਟਿਸ ਕਰਦੇ ਹੁੰਦੇ ਸੀ ਅਤੇ ਉਹ ਮਾਹੌਲ ਐਸਾ ਬਣਿਆ ਅਤੇ ਮੈਂ ਇੱਕ ਦੋ ਗੀਤ ਲਿਖ ਕੇ ਦਿੱਤੇ ਉਹਨੂੰ ਅਤੇ ਉਹਨੇ ਫਿਰ ਉਹ ਸਟੇਜਾਂ 'ਤੇ ਗਾਉਣੇ ਅਤੇ ਉਹ ਐਸਾ ਪੜ੍ਹਨ ਦੀ ਫਿਰ ਲਿਟਰੇਚਰ ਪੜ੍ਹਨ ਦੀ ਚੇਟਕ ਲੱਗ ਗਈ ਅਤੇ ਫਿਰ ਪਹਿਲਾ ਗੀਤ ਮੇਰਾ ਹੰਸ ਹੋਣਾ ਨੇ ਗਾਇਆ ਸੀ ਅਤੇ ਹੰਸ ਹੋਣਾ ਨਾਲ ਫਿਰ ਜਦੋਂ ਵਾਕਫੀਤ ਹੋ ਗਈ ਪਿਆਰ ਪੈ ਗਿਆ ਫਿਰ ਤਾਂ ਸਿਲਸਿਲਾ ਸ਼ੁਰੂ ਹੋ ਗਿਆ ਚੱਲ ਸੋ ਚੱਲ ਫਿਰ ਅਤੇ ਹੁਣ ਤੁਹਾਡੇ ਦੋ ਮੁੰਡੇ ਨੇ ਬਿਲਕੁਲ ਅਤੇ ਦੋ ਮੁੰਡਿਆਂ ਦਾ ਇੰਟਰਸਟ ਹੈਗਾ ਮਿਊਜ਼ਿਕ ਵੱਲ ਇੰਟਰਸਟ ਹੈ ਬਿਲਕੁਲ ਹੈ ਔਰ ਫਿਲਮਾਂ ਵੱਲ ਵੀ ਹੈ ਐਕਟਿੰਗ ਵੱਲ ਵੀ ਹੈ ਲਓ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਹੈ ਆ ਵਾਰਿਸ ਨੇ ਇਹ ਵਾਰਿਸ ਤਾਂ ਮੀ ਛੋਟਾ ਔਰ ਵੱਡਾ ਬੇਟਾ ਵਿਵੇਕ ਉੱਥੇ ਕੈਨੇਡਾ ਪੜ੍ਹ ਰਿਹਾ ਅੱਛਾ ਤੇ ਤੁਹਾਡਾ ਇੰਟਰਸਟ ਹੈਗਾ ਮਿਊਜ਼ਿਕ ਵੱਲ ਮੇਰਾ ਥੋੜ੍ਹਾ ਥੋੜ੍ਹਾ ਇੰਟਰਸਟ ਹੈ ਪਰ ਜ਼ਿਆਦਾ ਐਕਟਿੰਗ ਵਾਲਾ ਐਕਟਿੰਗ ਵਾਲਾ ਅਤੇ ਕਿੰਨੀ ਕੁ ਵਾਰ ਲੋਕ ਤੁਹਾਨੂੰ ਸਿਫਾਰਿਸ਼ਾਂ ਲਾਉਂਦੇ ਨੇ ਕਿ ਸਾਨੂੰ ਮਿਲਵਾ ਦਿਓ ਵਿਜੇ ਧੰਮੀ ਜੀ ਦੇ ਨਾਲ ਸਾਨੂੰ ਵੀ ਬ੍ਰੇਕ ਮਿਲ ਜਾਏਗੀ ਨੋਰਮਲੀ ਬਹੁਤ ਜ਼ਿਆਦਾ ਹੁੰਦਾ ਰਹਿੰਦਾ ਹਾਂਜੀ ਇਹਦਾ ਮਤਲਬ ਤੁਸੀਂ ਹੁਣ ਐਕਟਿੰਗ ਦੇ ਵੱਲ ਜਾਣਾ ਚਾਹੁੰਦੇ ਅੱਛਾ ਵਿਜੇ ਜੀ ਤੁਹਾਡਾ ਵੱਡਾ ਮੁੰਡਾ ਉੱਥੇ ਪੜ੍ਹ ਰਿਹਾ ਉਹਨੂੰ ਕਿੰਨਾ ਕੁ ਸ਼ੌਕ ਹੈਗਾ ਮਿਊਜ਼ਿਕ ਦਾ ਸ਼ੌਕ ਉਹਨੂੰ ਕਾਫੀ ਹੈ ਜੀ ਦੋਨਾਂ ਨੂੰ ਸ਼ੌਕ ਹੈ ਬਟ ਇੰਨੇ ਸਿਆਣੇ ਨੇ ਦੋਨੋਂ ਉਹਨਾਂ ਨੂੰ ਪਤਾ ਕਿ ਥੋੜ੍ਹੀ ਜਿਹੀ ਸਟੱਡੀ ਪੂਰੀ ਕਰ ਲਈ ਹੁਣ ਉਹ ਬੀ ਬੀ ਏ ਆਪਣੀ ਕਰ ਰਿਹਾ ਇਹ ਸ਼ਕਲ ਤੋਂ ਇਮੈਚਿਓਰ ਹੈ ਕਿ ਵੈਸੇ ਵੀ ਇਮੈਚਿਓਰ ਹੈ ਹੁਣ ਦੱਸ ਵੈਸੇ ਤਾਂ ਮੈਚਿਓਰ ਲੱਗਦਾ ਨਹੀਂ ਨਹੀਂ ਇਮੈਚਿਓਰ ਹੀ ਹੈ ਚਲੋ ਤੇ ਹੁਣ ਇਸ ਤੋਂ ਬਾਅਦ ਇਹਨੂੰ ਕਿੱਥੇ ਲੈ ਕੇ ਜਾ ਰਹੇ ਹੋ ਤੁਸੀਂ ਚਲੋ ਆਪਾਂ ਬਹੁਤ ਵਧੀਆ ਜਗ੍ਹਾ ਚੱਲ ਰਹੇ ਹਾਂ ਇੱਕ ਠੀਕ ਹੈ ਤੇ ਉੱਥੇ ਜਾ ਕੇ ਮੈਂ ਦੱਸਦਾ ਵੀ ਕਿਹੜੀ ਜਗ੍ਹਾ ਹੈ ਚਲੋ ਲਓ ਜੀ ਹੁਣ ਅਸੀਂ ਲੈਨੇ ਆ ਛੋਟਾ ਜਿਹਾ ਬ੍ਰੇਕ ਤੇ ਬ੍ਰੇਕ ਤੋਂ ਬਾਅਦ ਵਿਜੇ ਧੰਮੀ ਜੀ ਦੇ ਨਾਲ ਹੋਰ ਗੱਲਾਂ ਬਾਤਾਂ ਕਰਾਂਗੇ ਤੁਸੀਂ ਕਿਤੇ ਨਾ ਜਾਓ ਵੇਖਦੇ ਰਹੋ ਪਿੰਡਾਂ ਵਿੱਚ ਥੋੜੇ ਜਿਹੇ ਬ੍ਰੇਕ ਤੋਂ ਬਾਅਦ ਪ੍ਰੋਗਰਾਮ ਪਿੰਡਾਂ ਵਿੱਚੋਂ ਪਿੰਡ ਵਿੱਚ ਇੱਕ ਵਾਰ ਫਿਰ ਮੈਂ ਜੱਸੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਅਤੇ ਅੱਜ ਸਾਨੂੰ ਆਪਣੇ ਪਿੰਡ ਦੀ ਸੈਰ ਕਰਾ ਰਹੇ ਨੇ ਵਿਜੇ ਧੰਮੀ ਜੀ ਜੀ ਹਾਂ ਜੀ ਜੀ ਹਾਂ
ਤੇ ਵਿਜੇ ਜੀ ਆ ਸਸਪੈਂਸ ਸੀਗਾ ਜਿਹੜਾ ਤੁਸੀਂ ਮੈਨੂੰ ਬਿਲਕੁਲ ਜੀ ਬਿਲਕੁਲ ਤੁਸੀਂ ਦੇਖੋ ਕਿ ਤੇ ਕਈਆਂ ਪਿੰਡਾਂ 'ਚ ਜਿਹੜੀਆਂ ਸੱਥਾਂ ਗੁੰਮ ਹੋ ਗਈਆਂ ਪਿੱਪਲਾਂ ਦੀਆਂ ਜਿਹੜੇ ਸੰਘਣੇ ਪਿੱਪਲ ਬੋਰਡ ਛਾਵਾਂ ਉਹ ਗੁੰਮ ਹੋ ਗਈਆਂ ਤੁਸੀਂ ਦੇਖੋ ਕਿੰਨਾ ਵਧੀਆ ਇੱਥੇ ਪੁਰਾਣੇ ਪਿੱਪਲ ਦੇ ਬੋਰਡ ਲੱਗੇ ਆ ਔਰ ਜਿਨ੍ਹਾਂ ਦੀਆਂ ਛਾਵਾਂ ਥੱਲੇ ਠੰਡੀ ਠੰਡੀਆਂ ਹਵਾਵਾਂ ਔਰ ਦੁਨੀਆ ਦਾ ਕੋਈ ਏਸੀ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ ਸਭ ਕੁਛ ਇਹਦੇ ਸਾਹਮਣੇ ਔਰ ਇਹਨਾਂ ਦੇ ਥੱਲੇ ਬੈਠ ਕੇ ਜਿਹੜੇ ਪੁਰਾਣੇ ਲੋਕ ਜਿਹੜੇ ਦਿਲਦਾਰ ਲੋਕ ਸੱਜਣ ਲੋਕ ਉਹ ਬੈਠ ਕੇ ਤਾਸ਼ ਵੀ ਖੇਡਦੇ ਆ ਦੁਪਹਿਰਾ ਕੱਟਦੇ ਆ ਔਰ ਪਿਆਰ ਮੁਹੱਬਤ ਦੀਆਂ ਗੱਲਾਂ ਇੱਥੇ ਹੁੰਦੀਆਂ ਇੱਥੇ ਜਿਹੜੀਆਂ ਸਾਂਝਾਂ ਪਈਆਂ ਉਹ ਹੋਰ ਪੀੜ੍ਹੀਆਂ ਹੁੰਦੀਆਂ ਜੇਕਰ ਅਸੀਂ ਪੰਜਾਬੀਆਂ ਦੀ ਗੱਲ ਨਹੀਂ ਕਰਦੇ ਅਗਰ ਆਪਾਂ ਵੈਸੇ ਓਵਰਆਲ ਵਿਦੇਸ਼ ਦੀ ਗੱਲ ਕਰਦੇ ਹਾਂ ਵੈਸਟ ਦੀ ਗੱਲ ਕਰਦੇ ਹਾਂ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਚੀਜ਼ ਤੁਹਾਨੂੰ ਚੁੱਭੀ ਵੇਖ ਕੇ ਨਹੀਂ ਨਹੀਂ ਉੱਥੇ ਚੁੱਭਣ ਵਾਲੀ ਕੋਈ ਚੀਜ਼ ਨਹੀਂ ਨਹੀਂ ਇਹ ਬਿਲਕੁਲ ਇਹ ਆ ਵੀ ਇਹ ਸਿਸਟਮ ਹੈ ਇੱਕ ਆਪਣਾ ਹਰ ਇੱਕ ਦਾ ਆਪਣਾ ਲਾਈਫਸਟਾਈਲ ਹੈ ਲਾਈਫਸਟਾਈਲ ਆ ਜ਼ਿੰਦਗੀ ਜੀਣ ਦਾ ਤਰੀਕਾ ਆ ਅੱਜ ਤੋਂ 50 ਸਾਲ ਪਹਿਲਾਂ ਇੱਥੇ ਵੀ ਇਦਾਂ ਹੀ ਹੁੰਦਾ ਸੀਗਾ ਕਿ ਇੱਕੋ ਹੀ ਫਸਲ ਬੀਜਦੇ ਹੁੰਦੇ ਸੀ ਉਹ ਫਸਲ ਬੀਜ ਕੇ ਤਾਂ ਬਾਕੀ ਸਾਰਾ ਸਾਲ ਵਿਹਲੇ ਕਿਉਂਕਿ ਪਾਣੀ ਹੈ ਨਹੀਂ ਸੀ ਨਾ ਮਸ਼ੀਨਰੀ ਸੀ ਫਸਲਾਂ ਦੀਆਂ ਜ਼ਿਮੀਂਦਾਰਾਂ ਕੋਲ ਅਤੇ ਹੁਣ ਕੀ ਹੈ ਤਿੰਨ ਤਿੰਨ ਫਸਲਾਂ ਲੈਣੀਆਂ ਕਾਰਾਂ ਰੱਖੀਆਂ ਏਸੀ ਲਾਏ ਆ ਹੈ ਨਾ ਮੋਬਾਈਲ ਬਹੁਤ ਵੱਡੇ ਵੱਡੇ ਰੱਖੇ ਆ ਕਾਰਾਂ ਗੱਡੀਆਂ ਸਾਰਾ ਕੁਛ ਅਤੇ ਉਹਦੇ ਲਈ ਇਹ ਕਮਾਈ ਵੀ ਵੱਧ ਕਰਨੀ ਪੈਣੀ ਹੈ ਅਤੇ ਕੰਮ ਵੀ ਵੱਧ ਕਰਨਾ ਪੈਣਾ ਅਤੇ ਉਸੇ ਹਿਸਾਬ ਨਾਲ ਸਮਾਂ ਬਣਿਆ ਗਿਆ ਪਿਆਰ ਓਨਾ ਹੀ ਆ ਬਟ ਉਹਦਾ ਤਰੀਕਾ ਬਦਲ ਗਿਆ ਉਹਦਾ ਤਰੀਕਾ ਬਦਲ ਗਿਆ ਹੁਣ ਵੀ ਮੇਲ ਆਉਂਦੀ ਆ ਅਤੇ ਅਸੀਂ ਕਹਿੰਦੇ ਹਾਂ ਕਿਆ ਬਾਤ ਹੈ ਯਾਰ ਹੁਣ ਵੀ ਸਾਨੂੰ ਜਿਹੜਾ ਬਰਥਡੇ ਆ ਉਹ 2-4 ਹਜ਼ਾਰ ਬੰਦਾ ਵਿਸ਼ ਕਰਦਾ ਜਿਹੜੀ ਇਹਦਾ ਕਿਸੇ ਦਾ ਸਰਕਲ ਆ ਅੱਗੇ ਇੱਕ ਚਿੱਠੀ ਆਉਂਦੀ ਹੁੰਦੀ ਸੀ ਜਾਂ ਕਿਸੇ ਨੂੰ ਪਤਾ ਨਹੀਂ ਹੁੰਦਾ ਸੀਗਾ ਅਤੇ ਭਾਵਨਾ ਉਹੀ ਆ ਬਟ ਉਹਦਾ ਤਰੀਕਾ ਬਦਲ ਗਿਆ ਉਸ ਸਮੇਂ ਦੇ ਹਿਸਾਬ ਨਾਲ ਬਦਲਣਾ ਹੀ ਆ ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਕੋਈ ਸਾਜ਼ਿਸ਼ ਹੈ ਕੋਈ ਗਵਾਂਢੀ ਦੇਸ਼ ਆ ਕੇ ਸਾਨੂੰ ਇਦਾਂ ਬਦਲ ਗਿਆ ਲੱਗਦਾ ਹਿਊਮਨ ਟੈਂਡੈਂਸੀ ਹੈਗੀ ਹੈ ਇੱਕ ਨੇਚਰ ਹੈਗੀ ਹੈ ਜੇ ਨਾ ਬਦਲਾਂਗੇ ਤਾਂ ਪਿੱਛੇ ਰਵਾਂਗੇ ਪਿੱਛੇ ਰਵਾਂਗੇ ਬਿਲਕੁਲ ਜੇ ਨਾ ਬਦਲਾਂਗੇ ਤਾਂ ਪਿੱਛੇ ਤੇ ਅੱਗੇ ਤੁਹਾਡੇ ਕੀ ਪਲਾਨਸ ਨੇ ਫਿਊਚਰ 'ਚ ਕੀ ਸੋਚਿਆ ਹੋਇਆ ਫਿਊਚਰ 'ਚ ਮੈਂ ਹੁਣ ਕਿਉਂਕਿ ਮੇਰਾ ਕੰਮ ਆ ਇਹ ਇੱਕ ਤਾਂ ਮੈਂ ਪਹਿਲਾਂ ਤਾਂ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦੇ ਰਿਹਾ ਸੀ ਅਤੇ ਬੱਚਿਆਂ ਦੀ ਹੁਣ 4-5 ਸਾਲ ਤੋਂ ਜਿਹੜੀ ਮੈਂ ਪੜ੍ਹਾਈ ਵੱਲ ਧਿਆਨ ਦੇ ਰਿਹਾ ਸੀ ਹੁਣ ਉਹ ਠੀਕ ਨੇ ਔਰ ਵਧੀਆ ਤਰੀਕੇ ਨਾਲ ਮੈਨੂੰ ਲੱਗਦਾ ਵੀ ਆਪਣੀ ਸਟੱਡੀ ਪੂਰੀ ਕਰ ਲੈਣਗੇ ਅਤੇ ਪਰ ਨਾਲ ਨਾਲ ਮੈਂ ਆਪਣਾ ਕੰਮ ਜਿਹੜਾ ਮੈਂ ਗੱਲ ਕਰਦਾ ਮੈਂ ਕੰਮ ਵੀ ਨਹੀਂ ਛੱਡਿਆ ਔਰ ਗੀਤ ਲਗਾਤਾਰ ਆਉਂਦੇ ਰਹੇ ਔਰ ਬੜੇ ਅੱਛੇ ਬਹੁਤ ਲੋਕਾਂ ਨੇ ਪਸੰਦ ਕੀਤੇ ਅਤੇ ਫਿਊਚਰ ਦੇ ਵਿੱਚ ਇੱਕ ਤਾਂ ਐਲਬਮ ਮੈਂ ਪ੍ਰੋਡਿਊਸ ਕਰ ਰਿਹਾ ਅੱਛਾ ਉਹਦੇ ਬਾਰੇ ਕੁਝ ਦੱਸੋ ਹਾਂ ਉਹਦੇ ਵਿੱਚ ਗੀਤ ਸਾਰੇ ਮੈਂ ਲਿਖੇ ਆ ਔਰ ਸਿੰਗਰ ਬਹੁਤ ਅੱਛੇ ਨੇ ਜਿਨ੍ਹਾਂ ਨੇ ਬੜਾ ਨਾਂ ਖੱਟਿਆ ਨਾਂ ਕਮਾਇਆ ਦੁਨੀਆ ਦੇ ਵਿੱਚ ਇਸ ਫਿਲਮ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਜਿਵੇਂ ਜਸਵੀਰ ਜੱਸੀ ਦਿਲ ਲੈ ਗਈ ਕੁੜੀ ਗੁਜਰਾਤ ਦੀ ਔਰ ਨਛੱਤਰ ਗਿੱਲ ਕਲੀਅਰ ਕੰਠ ਲੈਂਬਰ ਹੁਸੈਨਪੁਰੀ ਗੁਰਸੇਵਕ ਮਾਨ ਚੇਤੀ ਮਾਨ ਔਰ ਜਗਮਿੰਦਰ ਜਿੰਮੀ ਇੱਕ ਗੀਤ ਮੇਰਾ ਵੀ ਆ ਆਪਣੀ ਆਵਾਜ਼ 'ਚ ਸੋ ਗੁਰਮੀਤ ਜੀ ਦਾ ਮਿਊਜ਼ਿਕ ਹੈ ਇਹ ਆ ਅਤੇ ਬਾਕੀ ਗਾਣੇ ਹੋਰ ਬਹੁਤ ਸਾਰੇ ਸਿੰਗਰਸ ਦੀ ਆਵਾਜ਼ 'ਚ ਆ ਰਹੇ ਨੇ ਖਾਸ ਤੌਰ 'ਤੇ ਮੈਂ ਨਛੱਤਰ ਗਿੱਲ ਹੋਣਾਂ ਦੀ ਆਵਾਜ਼ 'ਚ ਇੱਕ ਗੀਤ ਜਿਹੜਾ ਰਿਕਾਰਡ ਹੋਇਆ ਉਹਦਾ ਜ਼ਿਕਰ ਕਰਨਾ ਚਾਹਾਂਗਾ ਬਹੁਤ ਪਸੰਦ ਆਊਗਾ ਕੁੜੀਆਂ ਨੂੰ ਹਾਂ ਕਿ ਮੈਂ ਬਣ ਜਾਵਾਂ ਖੁਸ਼ਬੂ ਤੇਰੀ ਤੂੰ ਸੂਹਾ ਫੁੱਲ ਗੁਲਾਬ ਹੋਵੇਂ ਦਿਨੇ ਖਿਆਲਾਂ ਵਿੱਚ ਵਸੇ ਤੂੰ ਰਾਤੀ ਸੋਹਣਾ ਖਾਬ ਹੋਵੇਂ ਦਿਲ ਚਾਹੁੰਦਾ ਅੰਬਰਾਂ ਵਿੱਚ ਉੱਡਣਾ ਦੇ ਤੇਰੇ ਹੱਥ ਡੋਰ ਚੰਨਾ ਮੈਂ ਕੁੜੀਆਂ ਵਿੱਚ ਸਭ ਤੋਂ ਸੋਹਣੀ ਪਰ ਤੇਰੀ ਗੱਲ ਹੋਰ ਚੰਨਾ ਓ ਮਾਈ ਗੋਡ ਕੀ ਬਾਤ ਹੈ ਮੈਂ ਕੁੜੀਆਂ ਵਿੱਚ ਸਭ ਤੋਂ ਸੋਹਣੀ ਪਰ ਤੇਰੀ ਗੱਲ ਹੋਰ ਮੇਰਾ ਤਾਂ ਦਿਲ ਕਰ ਰਿਹਾ ਮੈਂ ਹੁਣੇ ਇੰਟਰਵਿਊ ਖਤਮ ਕਰਕੇ ਮੰਜੀ ਡਾ ਕੇ ਹੋਰ ਸੁਣ ਲਾ ਇਹ ਆਪ ਬੀਤੀ ਤੇ ਨਹੀਂ ਹੈਗੀ ਸਾਰੇ ਜਾਣਨਾ ਚਾਹੁੰਦੇ ਨੇ ਨਹੀਂ ਨਹੀਂ ਆਪ ਬੀਤੀ ਤੇ ਨਹੀਂ ਇਹ ਹੈ ਜਿੰਨੇ ਦਰਦ ਦੇ ਨਾਲ ਗਾਉਂਦੇ ਹੋ ਤੁਹਾਡੇ ਜਿਹੜੇ ਲਿਰਿਕਸ ਹੁੰਦੇ ਨੇ ਨਾ ਬੋਲ ਹੁੰਦੇ ਨੇ ਉਹ ਸਿੱਧਾ ਦਿਲ ਨੂੰ ਛੂ ਜਾਂਦੇ ਹਾਂ ਲਿਖਦਾ ਮੈਂ ਹਾਂ ਤੇ ਉਹ ਇਨਸਾਨ ਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਦਿਲੋਂ ਲਿਖਿਆ ਹੈ ਆਪ ਬੀਤੀ ਹੈ ਨਹੀਂ ਬਿਲਕੁਲ ਹੁੰਦਾ ਦਿਲੋਂ ਹੀ ਆ ਪਰ ਜ਼ਰੂਰੀ ਨਹੀਂ ਆਪ ਬੀਤੀ ਹੋਵੇ ਨਹੀਂ ਨਹੀਂ ਇਹ ਜੱਗ ਬੀਤੀ ਹੁੰਦੀ ਹੈ ਗੱਲ ਇਹ ਵੀ ਇਮੈਜੀਨੇਸ਼ਨ ਇੱਕ ਸ਼ਾਇਰ ਦੀ ਕਾਮਯਾਬੀ ਉਹ ਇਸ ਗੱਲ 'ਤੇ ਨਿਰਭਰ ਕਰਦੀ ਆ ਕਿ ਵੋਕੈਬਲਰੀ ਕਿੰਨੀ ਕੁ ਉਹਦੀ ਪੜ੍ਹਿਆ ਕਿੰਨਾ ਕੁ ਉਹਨੇ ਫਿਰ ਉਹਦੀ ਇਮੈਜੀਨੇਸ਼ਨ ਜਿਹੜੀ ਕਲਪਨਾ ਸ਼ਕਤੀ ਹੈ ਉਹ ਕਿੰਨੀ ਸਟਰੋਂਗ ਹੈ ਮਤਲਬ ਇਮੈਜੀਨੇਸ਼ਨ ਤੁਸੀਂ ਕੁਝ ਵੀ ਕਰ ਸਕਦੇ ਹੋ ਨਾ ਕੋਈ ਬਹੁਤ ਸੋਹਣੀ ਕੁੜੀ ਤੁਹਾਡੀ ਮਹਿਬੂਬਾ ਤੁਸੀਂ ਨਹੀਂ ਵੀ ਹੈ ਭਾਵੇਂ ਕੋਈ ਬਹੁਤ ਪਿਆਰੀ ਬੱਚੀ ਤੁਹਾਡੀ ਲੜਕੀ ਆ ਉਹ ਕੀ ਫੀਲ ਕਰਦੀ ਹੈ ਨਾ ਮਾਂ ਬਾਪ ਦੇ ਰਿਲੇਸ਼ਨ ਬੱਚਿਆਂ ਨਾਲ ਕੀ ਆ
वो इमेजिनेशन तुसी जिन्ना स्ट्रोंगली कर सकते हैं जिन्ना उन्हें महसूस कर सकते तुसी फिर अगे तुहाडी वोकैबुलरी है भी तुसी वो शब्दों नाल किवें इंसाफ करते हो तो जिहड़ी जिहड़ी टेक्निक्स हैगियां बहुत सारे गीतकार माफ करना मैं ये कहना जरूर चाहवांगा लिखते हैं पर काफ़ी यार रदीफ किसी को नहीं पता भी किवें निभाए जाण आम बंदा भी जदों ये महसूस करता भी यार काफ़िया नहीं निभाया जाता उन्हें वो मज़ा नहीं आता गीत अच्छा होंगे वो इस करके होंगे बी वो टैक्नीक्स पक्षों जड़िया वो अधूरे होंगे जिमें मान लो भी मैं संगीत का नहीं पता मान लो मैं गीत सुनता तो कोई जोड़ा शाय कोई सिंगर आ वो बेसुरा हो जाता तो मैं लगना भी ये कुछ होर तरह हो गया मज़ा नहीं आया एक्चुअली मज़ा की नहीं आया कि वह बेसुरा हो गया मैंने भावें सुर की समझ नहीं है पर मैं महसूस कर ली मैं एक्सप्लेन नहीं कर सकता मैं महसूस कर ली सो इदा ही गीत लिखण की टैक्नीक्स है या गीत जदों पूरा लिखा जाता एन बनया जाता उन्होंने गुन के लिखा जाता सारा कुछ तो फिर सुनने वाले दे भी वो जेहन च उतर जाता तो दिल च भी उतर जाता तो फिर वह गीत है फिर उन्होंने लगता भी ये मेरी बीत मेरे ते मेरी आप बीती है अच्छा विजय जी हूँ बहुत सारिया थोड़े गल् बातें की मैं बहुत चंगा लग्या तो मैं पूरी उम्मीद है फैन जो घर बैठ के प्रोग्राम देख रहे हैं उन्होंने अज्ज का एपीसोड बहुत इंजॉय किया होगा तो जान तो पहला अपने शब्दों में अपने फैन में की सुनेहा देना सुनेहा फैनस जिन्हें पंजाबी लोग ने सारिया का मैं बहुत शुक्रगुजार हाँ कि मेरे लिखे गीतों वो पसंद करते हैं तो पंजाबी लोगों ने पंजाबी इंडस्ट्री को कामयाब किया और बहुत अच्छा बिजनेस भी दिता है तो पंजाबी माँ बोली ली मैं एक दो गल्लां जरूर कहांगा कि तेनू फुलां दी खुशबू आखा जां पाक इश्क दी रूह आखा छिणकार तू कच दियां वंगां दी तू पींग जिवें सत रंगां दी जो माँ दे गल लग चुप होया उस बच्चे दी मुस्कान जही जिहदी सब नू रहे उड़ीक सदा तू इदां दे मेहमान जही शर्माकल कुड़ी दी चुप वर्गी तू पो माघ दी धुप वर्गी मजहब दी गल नहीं करदा मैं तू सच्चे सुच्चे धर्म जही तू सिदकों लीक है पत्थर ते पर बड़ी सुभा दी नरम जही चिर बाद मिलन दे चा वर्गी तू घर नू जांदे राह वर्गी चिर बाद मिलन दे चा वर्गी तू घर नू जांदे राह वर्गी तू मिश्री तो बद मिठी है पर कौड़िया दे नाल कौड़ी है उस पार भी तू ही टक्करी सें तू ओही है कि जौड़ी है गल मुकदी ठाठ नवाबी है तू मां बोली पंजाबी है तू मां बोली पंजाबी है सो मां बोली पंजाबी जिंदाबाद असी मां बोली पंजाबी नाल जुड़े रहिए सारिया भाषावां सीखीए पर माण सानू मां बोली पंजाबी ते होना चाहिए क्या बात है थैंक यू सो मच विजय जी बहुत चंगा लग्या तो इन्हां गल्लां बातां करके टाइम कढ़िया तुसीं सानू अपने पिंड बुलाया पिंड की सैर कराई थैंक यू सो मच मेहरबानी शुक्रिया तो दोस्तों ऐसी मुलाकात विजय तमी जी के नाल तुहानू साडा अज दा एपीसोड किदां दा लग्या सानू जरूर लिख के भेजना तुहाडे सुझाव तुहाडा फीडबैक साडे लई बहुत इंपोर्टेंट है साडा ईमेल आई डी है editorpunjabi@zeenetwork.com अगली बार एक होर शख्सियत दे नाल मैं जसी तुहाडी मुलाकात करावांगी तद तक मैनू दिओ इजाजत सत श्री अकाल